तेरे जन्मदिन वाले पैसे बचे सारा समान है ना तेरे बर्थडे का पैसे मेरा 9 भी ना बजे टुट जाएगी थे पर पेन फड़ के रख वड्डी ना जाए थले बजा लो जी आज समान पिया सी हैप्पी बर्थडे वाला सो ਅਸੀਂ ਕਿਹਾ ਵੀ ਚਲੋ ਇਹਨੂੰ ਯੂਜ਼ ਕਰ ਲੈਂਦੇ ਆ ਘਰੇ ਪਿਆ ਸੀ ਵਧੀਆ ਸਾਂਭਿਆ ਰਿਹਾ ਕੰਮ ਆ ਗਿਆ ਅੱਜ ਚਲੋ चलो ਹਾਂ ਅੱਜ ਮੈਂ ਚਲੋ ਕਰਾਂਗੀ बाय बाय खा ਆ ਛੋਟਾ ਵਾਲਾ ਬਣਾ ਲਗਾ ਚਲੋ बनना डिजाइन है बढ़िया डिजाइन करना पढ़ने जाना अब ना तो कहाँ होके जाएंगे फिर बाहर होके जाएंगे कलर कंट्रास्ट बढ़िया जा बना के येलो ऑरेंज ना हर को जाके लिया था लेता कैमरे भी बहुत लग गया ना ये कैमरे ऑरेंज ना केड़ा सोना लगू ग्रीन ग्रीन एक मिनट आप ही ला लेंगे ना दूसरा हाँ हाँ ऑरेंज ना ग्रीन मैं कहीं बात दूंगा है ना बहुत है हेलो ये गाने बस और बुला दे दो ना चार और बुला हाँ पकड़ जा कलरफुल जे लावांगे ओए मैं चाह भी करनी सीगी टाइम कितना हो गया 2 बज गए खर पर हर पहले ना ग्रीन फैला दे ओए पिंक ना ग्रीन फैला दे पिंक ना आहा ग्रीन जेड़ा तू फैलाई है ग्रीन हां बस आ रख दे बहुत हो गए बातू हो गए
ऐं खाएगा कि चमचे ना खाएगा? चल मैं करूँगा। चमचा प्लेट बस हर अपनों ले दो। आले हर बाटी छुपा के खा ला। लेना नहीं चमचा? ऐं रखना फिर, ऐं रखना। तोड़ के देना? अरे मैं इसके पे ले चार करके इधर रख ले। बस इधर रखो। स्वाद बने ना? बहुत ही ज़्यादा। इसका भी इतनी हवा था हुई है। बांधी है तारीफ करने की नहीं है आपका, है ना? तेरी मम्मा तेरी गुस्सा करेगी, मेरी तारीफ नहीं की थी। फिर मम्मा ने दूसरे बना के नहीं खवाने समोसे है ना जी? मैं नहीं बनाती। बनाने नहीं सी मम्मा ने। सॉस और ले नहीं पा के तो ना। हर पता वो भी जी करी नहीं समोसे खाने को ना। कितना जी कर रही? नहीं ना। गरम है। गरम। खा के नहीं है नो। काले पिएगा बाटी च? हैं? कप च? कप च फिर आ ले ली कप। सत श्री अकाल जी तुहानू सारिਆਂ ਨੂੰ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਜੀ ਵੀ ਸਾਡੀ ਜਿਹੜੀ ਮੈਰਿਜ ਐਨਵਰਸਰੀ ਹੈ ਅੱਜ ਯਾਨੀ ਕਿ 31 ਮਾਰਚ ਨੂੰ ਤੇ ਸਾਰਾ ਕੁਝ ਜਿਹੜਾ ਘਰੇ ਰੈਡੀ ਕਰਨਾ ਪਿਆ। ਪਹਿਲਾਂ ਤਾਂ ਚਲੋ ਸਾਰਾ ਕੁਝ ਆਪਾਂ ਬਾਜ਼ਾਰ ਚੋਂ ਲੈ ਆਉਂਦੇ ਆ ਪਰ ਹੁਣ ਸਾਰਾ ਕੁਝ ਮੈਂ ਘਰੇ ਤਿਆਰ ਕੀਤਾ ਜਿੰਨਾ ਕਿ ਮੈਥੋਂ ਹੋ ਪਾਇਆ ਉਨੀ ਕਿ ਮੈਂ ਤਿਆਰੀ ਕਰ ਲਈ ਤੇ ਬਾਕੀ 7 ਸਾਲ ਹੋ ਗਏ ਜੀ ਸਾਡੀ ਮੈਰਿਜ ਹੋਈ ਨੂੰ ਹਨਾ 7 ਸਾਲ ਹੋ ਗਏ। ਹਾਂ ਹੱਸਦੇ 7 ਸਾਲ ਲੰਘ ਗਏ ਪਤਾ ਹੀ ਨਹੀਂ ਲੱਗਿਆ। ਤੇ 2013 ਚ ਜਿਹੜੀ ਸਾਡੀ ਮੈਰਿਜ ਹੋਈ ਸੀਗੀ ਜੀ ਤੇ 31 ਮਾਰਚ ਨੂੰ ਹੋਈ ਸੀ। ਸੋ ਤੁਸੀਂ ਵੀ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਜੀ, ਬਹੁਤ ਜ਼ਿਆਦਾ ਸਾਨੂੰ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ। ਥੋੜੀ ਜਿਹੀ ਸਾਡੀ ਅੱਜ ਹਰਪ ਨੇ ਵੀ ਹੈਲਪ ਕੀਤੀ ਹੈ। ਜਿਹੜੇ ਦੁਬਾਰੇ ਬੱਚੇ ਪਏ ਸੀ ਉਹ ਹਰਪ ਦੇ ਜਨਮ ਦਿਨ ਦੇ ਸੀਗੇ, ਹੈਨਾ ਹਰਪ ਦੇ ਬਰਥਡੇ ਵਾਲੇ ਬੱਚੇ ਪਏ ਸੀ, ਥੋੜਾ ਡੈਕੋਰੇਸ਼ਨ ਦਾ ਵੀ ਸਮਾਨ ਪਿਆ ਸੀ। 7 ਸਾਲ ਕਦੋਂ ਲੰਘੇ ਜ਼ਿੰਦਗੀ ਦੇ, ਇੱਕ ਦਿਨ ਕਰਕੇ ਲੰਘੀ ਜਾਂਦਾ ਹੀ ਜ਼ਿੰਦਗੀ ਦਾ। ਸੋ ਵਧੀਆ ਜੀ, ਸਾਰਿਆਂ ਦੀ ਲਾਈਫ 'ਚ ਖੁਸ਼ੀਆਂ ਹੋਣ, ਖੇੜੇ ਹੋਣ, ਸਾਰੇ ਹੱਸਦੇ ਵਸਦੇ ਰਹਿਣਾ ਆਪਦੇ ਘਰੇ ਤੇ ਥੋੜੇ ਬਹੁਤੇ ਤਾਂ ਚਲੋ ਹਨਾ ਲਾਈਫ 'ਚ ਆਉਂਦਾ ਹੀ ਰਹਿੰਦਾ ਉਤਰਾ ਚੜਾ, ਪਰ ਹੱਸਦੇ ਹਸਾਉਂਦੇ ਰਹਿਣਾ ਚਾਹੀਦਾ। ਤੇ ਬਸ ਹੋਰ ਕੀ ਕਹੀਏ ਜੀ, ਤੁਸੀਂ ਬਹੁਤ ਪਿਆਰ ਕਰਦੇ ਹੋ ਸਾਰੇ ਜਣੇ ਸਾਡੀ ਵੀਡੀਓਜ਼ ਨੂੰ, ਬਹੁਤ ਵਧੀਆ ਤੁਹਾਡੇ ਸਾਰਿਆਂ ਦੇ ਕਮੈਂਟ ਆਉਂਦੇ ਆ। ਸੋ ਮੈਨੂੰ ਤੁਹਾਡੇ ਕਮੈਂਟ ਪੜ੍ਹ ਕੇ ਬਹੁਤ ਹੌਸਲਾ ਮਿਲਦਾ ਹੈ। ਸੋ ਇਸੇ ਤਰ੍ਹਾਂ ਜਿਹੜਾ ਆਪਣੇ ਚੈਨਲ ਨੂੰ ਤੁਸੀਂ ਜ਼ਰੂਰ ਸਪੋਰਟ ਕਰਦੇ ਰਹੋ ਜੀ ਤੇ ਅੱਗੇ ਵੀ ਆਪਣੀਆਂ ਵਧੀਆ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਸੋਚਿਆ ਤਾਂ ਐਸੀ ਹਰਪ ਦੇ ਬਰਥਡੇ ਨੂੰ ਬਣਾਵਾਂਗੇ ਪਰ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਦਿਨ ਚੱਲੀ ਜਾਂਦੇ ਹਨਾ। ਚਲੋ ਆਪਾਂ ਆਪਣੇ ਘਰੇ ਬਹਿ ਕੇ ਆਪਣੀ ਫੈਮਿਲੀ ਨਾਲ ਮਨਾ ਲਿਆ, ਹੋਰ ਇਸ ਤੋਂ ਉੱਤੇ ਕੀ ਆ। ਹਾਂਜੀ ਤੇ ਬਸ ਹੁਣ ਸਮੋਸੇ ਬਣਾਏ ਸੀ ਮੈਂ ਤੇ ਜਿਹੜਾ ਇਹ ਕੇਕ ਵੀ ਘਰੇ ਬਣਾ ਲਿਆ ਸੀ ਤੇ ਚਾਹ ਕਰ ਲਈ ਸੀ। ਹਰਪ ਵੈਸੇ ਤਾਂ ਮੈਂ ਸਮੋਸੇ ਬਣਾਉਣੇ ਨਹੀਂ ਸੀਗੇ ਤੇ ਫਿਰ ਵੀ ਹਰਪ ਕਹਿੰਦੀ ਮੈਂ ਚਲੇ ਸੋਚਿਆ ਵੀ ਕੁਝ ਹੋਰ ਪਕੌੜੇ ਵਗੈਰਾ ਬਣਾ ਲਵਾਂ। ਹਰਪ ਕਹਿੰਦਾ ਮੰਮਾ ਮੈਂ ਸਮੋਸੇ ਖਾਣੇ ਆ, ਸਮੋਸੇ ਬਣਾਓ। ਸੋ ਇਹਨੇ ਪਹਿਲਾਂ 1-2 ਸਮੋਸੇ ਖਾ ਲਿਆ ਤੇ ਗਰਮਾ ਗਰਮ ਤੇ ਹੁਣ ਅਸੀਂ ਬਸ ਚਾਹ ਕਰੀ ਪਈ ਸੀ ਵੀ ਚਲੋ ਚਾਹ ਪੀ ਲੈਂਦੇ ਹਾਂ, ਕੇਕ ਕੱਟ ਲੈਂਦੇ ਹਾਂ। ਸੋ ਜਿੰਨਾ ਹੋ ਸਕਿਆ ਘਰੇ ਜਿਹੇ ਜਿਹਾ ਮੇਰੇ ਤੋਂ ਕੇਕ ਬਣਿਆ
ਤੇ ਜਿੰਨਾ ਕੁ ਸਮਾਨ ਸੀਗਾ ਘਰੇ ਮੈਂ ਬਣਾ ਲਿਆ। ਸੋ ਥੈਂਕ ਯੂ ਸੋ ਮਚ ਜੀ। ਤੇ ਆਈ ਹੋਪ ਕਿ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਜੇਕਰ ਵੀਡੀਓ ਚੰਗੀਆਂ ਲੱਗਦੀਆਂ ਜੀ ਜ਼ਰੂਰ ਮੇਰੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਅੱਗੇ, ਜਿੰਨੇ ਵੀ ਤੁਹਾਡੇ ਫੈਮਿਲੀ ਤੇ ਫਰੈਂਡਸ ਹੁੰਦੇ ਨੇ ਸਾਰਿਆਂ ਨਾਲ ਸ਼ੇਅਰ ਕਰਿਆ ਕਰੋ, ਲਾਈਕ ਵੀ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਇਸੇ ਤਰ੍ਹਾਂ ਜਿਹੜਾ ਪਿਆਰ ਕਰਦੇ ਰਹੋ ਜੀ। ਸੋ ਥੈਂਕ ਯੂ ਸੋ ਮਚ ਜੀ ਤੁਹਾਡਾ ਸਾਡੀ ਵੀਡੀਓ ਦੇਖਣ ਵਾਸਤੇ। ਫਿਰ ਮਿਲਾਂਗੇ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਬਾਏ ਬਾਏ। ਬਾਏ ਕਰ ਸਾਰਿਆਂ ਨੂੰ। ਬਾਏ ਬਾਏ। ਅਗਲੀ ਵੀਡੀਓ 'ਚ ਮਿਲਾਂਗੇ ਕਿਸੇ ਨਵੀਂ 'ਚ। ਬਾਏ ਬਾਏ। ਬਾਏ ਬਾਏ।